भेला सद सुखी सब परम भागा सब भरम भागा मन माहे निदाना
Oh,
आकर तू ही प्रभु ताके वडवागा ओहो सुहेला ओहो सुहेला सनत सुखी सब परम भाव भागा हम चाकर गोविंद के हम चाकर गोविंद के ठाकर मेरा बारा ठाकर मेरा बारा करुण करावन करुण करावन सगल बिंद करुण करावन सगल बिंद सो सतगुरु हमारा सो सतगुरु हमारा ऐसा गुरु ऐसा गुरु बड़ भागी पाइए गुरु पूरा भेट्यो बड़ भागी जांका ठाकुर तू ही प्रभु तांके बड़ भागा गुरु पूरा भेट्यो बड़ भागी कोई न पहुंचन हारा दूजा ठाकुर मेरा भारा तू भारो स्वामी मेरा कोई न पहुंचन हारा दूजा अपने साहिब का भरवासा हम चाकर गोविंद के ठाकुर मेरा भारा अपने साहिब का भरवासा अपने साहिब का भरवासा अपने सतगुरु के बलिहारे सतगुरु के बलिहारे करण करावन सगल बिद सो सतगुरु हमारा अपने सतगुरु के आगे सुख आगे सुख पाछे सुख सहजा दोवे थाम रखे गुर सूरे दोवे थाम सूरे हालत पलट
प्रभु दोवे सवारे आगे सुख पाछे सुख सजा हालत पालत प्रभु दोवे सवारे कार जो होए सगले पूरे सो सतगुरु गवारा करण करावन सगल विद एक विद लफज है गुरु कोल जानदा लाभ जरूरत क्यों गुरु दा शब्द गुरु लफज गुरु शब्द साडे आम जीवन दी वरतों विच आंदा है असी जिसनु गुरु आखने आ कुछ लोग उस्ताद नू जिंदे कोलों कुछ भी सिख देने मास्टर नू गुरु कहते हैं इसलिए सिर्फ गुरु लफज जेड़ा है वो बहुत थावां ते वरतों विच आंदा है पर उनका मकसद इको है कि जिंदे कोलों कुछ सिखिया जाए पता लग जाए जानकारी मिले हुण इत्थे जिहड़ा लफज है करन करावन दी विधि जुगत तरीका वसीला क्योंकि दुनिया की कोई भी वस्तु बनान करन विच तान विच जीवन का कोई भी कर्म करन विच कोई विधि जरूर है जे विधि तो बिना कीता जाए वो काम व्यर्थ हो मैं पिछले दिन चर्च की सी जिसनु असी संविधान आखने देशां दा बनता है उनका मकसद भी हो उनका उस संविधान विच ओ उस देश विच वसन दे वक वक ढंग वक वक वतीरे उनकी विधि लिख देंदे ने संविधान दा दूजा अर्थ भी विधि है हुण संविधान पढ़न वाले नूं ते समझन वाले नूं असी दूजे लफ्जां विच ज्ञानी आख दिंदे इत्थे गुरु ने एक लफ्ज वरत्या है कि गुरु मनुख नूं जीवन दी विधि सिखांदा है दिन चर्च की सी जदों किसी ने सड़क बनाईया उत्थे विधि लिख दिती कि इन्हें खब्बे पासे चलना कि सज्जे पासे चलना हालांकि जिहड़े पासे मर्जी चले मंजिल तो उहो ही है पहुंच जाना है पर जदों वो विधि छड जाएगा साइड छड जाएगा जाण वाले साइड की थां ते आने वाले साइड नूं अपना लेगा तो वो जिहड़ी लिखी हुई विधि है सड़क की हालांकि सड़क हुई है जिहड़ी उंदी चलन की विधि लिखी है उसनू इग्नोर करेगा भुलेगा एक्सीडेंट हो जाएगा ते फिर उसनू आखणगे भी तेरी अपनी गलती है तू विधि छड गया संविधान के मुताबिक नहीं चलिया तो मेरा एग्जाम्पल तो भाव यह सी कि दुनिया के एक एक चीज भी जे कभी सामने रखिए तो उनकी कोई विधि है गुरु ने बाणी अंदर भी एक शब्द दे दिता आप चाहेंगे मैं अज अज आप गुरु
ਦਸਮ ਪਾਤਸ਼ਾਹ ਜੀ ਦਾ ਸਰੀਰਕ ਤੌਰ 'ਤੇ ਜਾਮੇ ਤੌਰ 'ਤੇ। ਵੈਸੇ ਤਾਂ ਦਸੋ ਜਾਮੇ ਦੇ ਵਿੱਚ ਵਸਣ ਵਾਲੀ ਜੋਤ ਇੱਕੋ ਹੈ, ਜੋਤ ਉਹ ਆ ਜੁਗਤ ਸਾਏ ਸਹਿਕਾਇਆ ਫਿਰ ਪਲਟੀਏ। ਪਰ ਦਸਵੀਂ ਕਾਇਆ ਦਸਵੇਂ ਜਾਮੇ ਦੀ ਅੱਜ ਪ੍ਰਗਟ ਹੋਣ ਦਾ ਜਨਮ ਦਿਹਾੜਾ ਹੈ। ਅਸੀਂ ਮੂਲ ਨਾਨਕ ਸ਼ਾਹੀ ਕੈਲੰਡਰ ਮੁਤਾਬਕ ਅੱਜ 5 ਜਨਵਰੀ ਨੂੰ ਹਮੇਸ਼ਾ ਮਨਾਉਂਦੇ ਹਾਂ। ਔਰ ਇਸ ਗੱਲ ਦਾ ਜ਼ਿਆਦਾ ਚਰਚਾ ਵੀ ਇਹਨਾਂ ਦਿਨਾਂ ਅੰਦਰ ਇਸ ਲਈ ਹੋਇਆ ਕਿਉਂਕਿ ਇਹਦੀ ਜ਼ਰੂਰਤ ਸੀ। ਕੁਝ ਵਰ੍ਹੇ ਪਹਿਲਾਂ ਤੋਂ ਲਗਾਤਾਰ ਇਸ ਗੱਲ ਲਈ ਕੌਮ ਨੂੰ ਸਿੱਖੀ ਨੂੰ ਸੁਚੇਤ ਕਰਦੇ ਰਹੇ ਕਿ ਹੋਰ ਮਕਸਦ ਕੋਈ ਨਹੀਂ, ਦਿਨ ਕੋਈ ਵੀ ਹੋਵੇ, ਅਸੀਂ ਗੁਰੂ ਕੀ ਸਿਫਤ ਕਰਨੀ ਹੈ। ਪਰ ਇਹਦਾ ਮਕਸਦ ਇਹ ਸੀ ਕਿ ਹਰ ਸਾਲ ਸਾਨੂੰ ਗੁਰਪੁਰਬ ਦਾ ਪਤਾ ਨਹੀਂ ਸੀ ਹੁੰਦਾ ਕਦੋਂ ਹੈ। ਪਿੰਡਾਂ ਵਿੱਚ ਛੋਟੇ ਸ਼ਹਿਰਾਂ ਵਿੱਚ ਰਹਿਣ ਵਾਲੇ ਵੱਡੇ ਸ਼ਹਿਰਾਂ ਨੂੰ ਫੋਨ ਕਰਦੇ ਜੀ ਗੁਰਪੁਰਬ ਕਦੋਂ ਹੈ, ਅਸੀਂ ਪ੍ਰੋਗਰਾਮ ਬਣਾਉਣਾ। ਉਹਨਾਂ ਕਹਿਣਾ ਚਲੋ ਜੀ ਇੰਡੀਆ ਤੋਂ ਪੁੱਛ ਲਓ, ਸ਼੍ਰੋਮਣੀ ਕਮੇਟੀ ਨੂੰ ਪੁੱਛਣਾ ਜੀ ਗੁਰਪੁਰਬ ਕਦੋਂ ਹੈ, ਅਤੇ ਸ਼੍ਰੋਮਣੀ ਕਮੇਟੀ ਨੇ ਕਹਿਣਾ ਅਜੇ ਤੱਕ ਜੰਤਰੀ ਨਹੀਂ ਛਪੀ ਕਿਉਂਕਿ ਬ੍ਰਾਹਮਣ ਹਰਦਿਆਲ ਦੀ ਪੱਤਰੀ ਨਹੀਂ ਆਈ। ਜਿੰਨਾ ਚਿਰ ਪੱਤਰੀ ਨਾ ਆਵੇ ਜੰਤਰੀ ਨਹੀਂ ਸੀ ਛਪਦੀ। ਅਤੇ ਹਰ ਸਾਲ ਹਰ ਇੱਕ ਆਦਮੀ ਕਨਫਿਊਜ਼ ਰਹਿੰਦਾ ਸੀ। ਕਈ ਵਾਰੀ ਤਾਂ ਕੀਰਤਨੀਏ ਪ੍ਰਚਾਰਕ ਬੁੱਕ ਕਰਨ ਲੱਗਿਆ ਉਦੋਂ ਵੀ ਪਰੇਸ਼ਾਨੀ ਹੋਈ ਵੀ ਕਿਹੜਾ ਤਾਰੀਖ ਕਿਹੜੀ ਦੱਸੀਏ। ਇਸ ਲਈ ਸਾਡਾ ਸੁਖੈਨ ਤਰੀਕਾ ਇਹ ਸੀ ਕਿ ਉਸ ਕਿਸਮ ਦਾ ਕੈਲੰਡਰ ਸਾਡਾ ਹੋਵੇ ਜਿਵੇਂ ਇੱਥੋਂ ਦਾ ਕੈਲੰਡਰ ਹੈ। 25 ਦਸੰਬਰ ਨੂੰ ਅਸੀਂ ਵੇਖਿਆ ਕ੍ਰਿਸਮਿਸ, ਹਰ ਇੱਕ ਨੂੰ ਹਰ ਇੱਕ ਨੂੰ ਪਤਾ ਵੀ 25 ਦਸੰਬਰ ਨੂੰ ਕ੍ਰਿਸਮਿਸ ਹੈ। ਇਸੇ ਤਰ੍ਹਾਂ ਹਰ ਸਿੱਖ ਨੂੰ ਪਤਾ ਹੋਵੇ ਕਿ ਸਾਡੇ ਸਤਿਗੁਰੂ ਦਾ ਪੁਰਬ ਜਿਹੜਾ ਹੈ ਦੇਹ ਦਾ ਜਨਮ ਦਿਹਾੜਾ ਉਹ ਇਸ ਤਾਰੀਖ ਨੂੰ ਹੈ। ਬੱਚਿਆਂ ਨੂੰ ਵੀ ਯਾਦ ਹੋ ਜਾਏ ਜਿਵੇਂ ਕ੍ਰਿਸਮਿਸ ਇੱਥੋਂ ਦੇ ਬੱਚਿਆਂ ਨੂੰ ਯਾਦ ਹੁੰਦੀ ਹੈ, ਸਾਡੇ ਬੱਚਿਆਂ ਨੂੰ ਆਪਣੇ ਗੁਰੂਆਂ ਦੇ ਪੁਰਬ ਦੇ ਦਿਹਾੜੇ ਯਾਦ ਹੋਣ। ਇਸ ਲਈ ਬੜਾ ਸੋਹਣਾ ਉਪਰਾਲਾ ਕੀਤਾ ਭਾਵੇਂ ਕਿਸੇ ਵਿਅਕਤੀ ਦੇ ਰਾਹੀਂ, ਪਾਲ ਸਿੰਘ ਪੁਰੇਵਾਲ ਦੇ ਰਾਹੀਂ ਸਹੀ ਕਿਸੇ ਦੇ ਰਾਹੀਂ ਸੇਵਾ ਮਿਲ ਜਾਏ। ਉਪਰਾਲਾ ਬੜਾ ਸੋਹਣਾ ਸੀ ਤਾਂ ਕਿ ਤਾਰੀਖਾਂ ਨਿਸ਼ਚਿਤ ਹੋ ਜਾਣ, ਤਾਰੀਖਾਂ ਨਿਸ਼ਚਿਤ ਹੋ ਜਾਣ। ਉਸ ਨਿਸ਼ਚਿਤ ਹੋਈਆਂ ਤਾਰੀਖਾਂ ਦੇ ਮੂਲ ਨਾਨਕ ਸ਼ਾਹੀ ਕੈਲੰਡਰ ਮੁਤਾਬਕ ਅੱਜ ਦਾ 5 ਤਰੀਕ 5 ਜਨਵਰੀ ਦਾ ਦਿਹਾੜਾ, 23 ਪੋਹ ਦਾ ਦਿਹਾੜਾ ਮਸ਼ਹੂਰ ਜਿਹੜਾ ਅਸੀਂ ਮਨਾ ਰਹੇ। ਪਰ ਜਿੱਥੋਂ ਤੱਕ ਗੁਰਬਾਣੀ ਦਾ ਸਾਡਾ ਮਕਸਦ ਇਹ ਹੈ ਕਿ ਅਸੀਂ ਇਸ ਬਹਾਨੇ ਗੁਰਬਾਣੀ ਵਿਚਾਰ ਸਕੀਏ, ਗੁਰਬਾਣੀ ਵਿੱਚੋਂ ਗੁਰੂ ਦੇਖ ਸਕੀਏ, ਗੁਰੂ ਦੀ ਤਸਵੀਰ ਗੁਰੂ ਦੇ ਸ਼ਬਦ ਵਿੱਚੋਂ ਹੈ। ਗੁਰੂ ਨੇ ਇਸੇ ਲਈ ਬਾਣੀ ਅੰਦਰ ਕਹਿ ਦਿੱਤਾ, ਫੈਸਲਾ ਵੀ ਬਾਣੀ ਵਿੱਚ ਦਿੱਤਾ, ਗੁਰਮੂਰਤ ਗੁਰਮੂਰਤ ਗੁਰ ਸ਼ਬਦ ਹੈ। ਭਾਈ ਗੁਰਦਾਸ ਨੇ ਵੀ ਕਹਿ ਦਿੱਤਾ ਗੁਰੂ ਸ਼ਬਦ ਹੀ ਗੁਰੂ ਦੀ ਤਸਵੀਰ ਹੈ। ਇਸ ਲਈ ਅਸੀਂ ਤਸਵੀਰ ਵੇਖਣੀ ਹੈ ਅਤੇ ਗੁਰੂ ਸ਼ਬਦ ਵਿੱਚੋਂ ਵੇਖਣੀ ਹੈ। ਹੁਣ ਗੁਰੂ ਸ਼ਬਦ ਵਿੱਚ ਇੱਕ ਤਸਵੀਰ ਹੈ, ਇੱਕ ਸਵਾਲ ਖੜਾ ਹੋ ਗਿਆ, ਉਹ ਇਹ ਕਰਨ ਕਰਾਵਨ ਸਗਲ ਵਿਦ ਮਨੁੱਖ ਦੇ ਸਾਹਮਣੇ ਕਰਨ ਕਰਾਵਨ ਹੀ ਤਾਂ ਸਭ ਤੋਂ ਵੱਡਾ ਮਸਲਾ ਹੈ। ਪਿਛਲੇ ਦਿਨ ਵਿੱਚ ਸਬਜੈਕਟ ਆ ਚੁੱਕਾ ਹੈ ਕਿ ਮਨੁੱਖ ਦਾ ਜੀਵਨ ਹੈ ਕਿ ਕਰਮ ਖੇਤਰ, ਕਰਮ ਖੇਤਰ ਇੱਥੇ ਕੁਝ ਕਰਨਾ ਹੈ ਅਤੇ ਇਸ ਨੂੰ ਕਰਾਉਣ ਵਾਲਾ ਜਿਹੜਾ ਹੈ ਉਹ ਵਿਧੀ ਦੱਸਦਾ, ਉਹ ਵਿਧੀ ਦੱਸਦਾ ਅਤੇ ਜਿਹੜਾ ਵਿਧੀ ਦੱਸਦਾ ਜਿਹਨੂੰ ਵਿਧੀ ਦਾ ਜੁਗਤ ਦਾ ਪਤਾ ਵੀ ਕੀ ਕਰਨਾ ਹੈ ਕੀ ਨਹੀਂ ਕਰਨਾ ਉਹਨੂੰ ਗੁਰੂ ਕਹਿੰਦੇ ਨੇ। ਬੜੇ ਖੂਬਸੂਰਤ ਅੱਖਰ ਨੇ ਕਹਿਣ ਲੱਗੇ ਕਰਨ ਕਰਾਵਨ ਸਗਲ ਵਿਦ ਸੋ ਸਤਿਗੁਰੂ ਹਮਾਰਾ
ਸਨ ਕੀ ਕਰਨਾ ਹੈ ਤੇ ਕੀ ਨਹੀਂ ਕਰਨਾ ਇਹਦੀ ਵਿਧੀ ਦੱਸ ਦੇਵੇ ਸਾਡੇ ਲਈ ਕੋਈ ਸੰਵਿਧਾਨ ਨਿਸ਼ਚਿਤ ਕਰ ਦੇਵੇ ਤੈਨੂੰ ਤੂੰ ਜੀਵਨ ਦੇ ਪੰਧ ਵਿੱਚ ਜੀਵਨ ਦੇ ਲੰਬੇ ਸਫ਼ਰ ਵਿੱਚ ਕਿਹੜੇ ਰਸਤੇ ਤੁਰਨਾ ਲਓ ਬਸ ਆਹ ਚੀਜ਼ ਸਮਝਦਾਰੀ ਉਹੀ ਗੱਲ ਗੁਰੂ ਨੇ ਬਾਣੀ ਵਿੱਚ ਆਖੀ ਕਹਿਣ ਲੱਗੇ ਕਿ ਮਨੁੱਖ ਨੂੰ ਜੀਵਨ ਮਿਲ ਗਿਆ ਜੀਵਨ ਮਿਲ ਗਿਆ ਪਰ ਜੀਵਨ ਇਸ ਨੂੰ ਕਿਵੇਂ ਬਿਤਾਉਣਾ ਹੈ ਉਹ ਵਿਧੀ ਨਹੀਂ ਆ ਰਹੀ ਜੀਵਨ ਕੀ ਵਿਧਨਾ ਹੈ ਤੇ ਇੱਥੇ ਲਫ਼ਜ਼ ਨੇ ਮੇਰਾ ਗੁਰੂ ਹੀ ਉਹ ਹੈ ਜਿਹੜਾ ਮੈਨੂੰ ਵਿਧ ਦੱਸੇ ਜੀਵਨ ਦੀ ਜੁਗਤ ਦੇਵੇ ਪਿਛਲੇ ਦਿਨਾਂ ਚ ਇੱਕ ਲਫ਼ਜ਼ ਆਏ ਸਨ ਸੱਚ ਤਾਂ ਪਰ ਜਾਣੀ ਹੈ ਸੱਚ ਤਾਂ ਪਰ ਜਾਣੀ ਹੈ ਜਾ ਜੁਗਤ ਜਾਣੇ ਜੀਓ ਜੁਗਤੀ ਜਾਣ ਲੈ ਤੇ ਜੁਗਤੀ ਉਹ ਦੱਸੇਗਾ ਜਿਹੜਾ ਜੁਗਤੀ ਜਾਣਦਾ ਹੈ ਇੱਥੇ ਆ ਸਵਾਲ ਹੈ ਕਿ ਕਰਨ ਕਰਾਵਨ ਸਗਲ ਵਿਧ ਸੋ ਸਤ ਗੁਰੂ ਹਮਾਰਾ ਜਿਹਨੂੰ ਕਰਨ ਕਰਾਵਨ ਦੀ ਵਿਧੀ ਦਾ ਪਤਾ ਹੈ ਮੇਰਾ ਗੁਰੂ ਉਹ ਹੈ ਹੁਣ ਇੱਥੋਂ ਸਾਬਤ ਤਾਂ ਹੋਏਗਾ ਨਾ ਬਈ ਗੁਰੂ ਨੇ ਆਪਣੇ ਜੀਵਨ ਵਿੱਚ ਕੀ ਕੀਤਾ ਹੈ ਅਤੇ ਉਹਨੂੰ ਕਿਸ ਵਿਧੀ ਨਾਲ ਸੰਪੂਰਨ ਕੀਤਾ ਹੈ ਗੁਰਬਾਣੀ ਦੇ ਲਫ਼ਜ਼ ਨੇ ਰਾਜ ਨੂੰ ਪੈ ਰਾਜਾ ਤੂੰ ਕਹੀਐ ਰਾਜ ਨੂੰ ਮੈਂ ਰਾਜਾ ਤੂੰ ਕਹੀਐ ਭੂਮਨ ਮੈਂ ਭੂਮਾ ਠਾਕੁਰ ਨੂੰ ਮੈਂ ਠਕਰਾਈ ਤੇਰੀ ਕੋਮਨ ਸਿਰ ਕੋਮਾ ਪਿਤਾ ਮੇਰੋ ਪਿਤਾ ਮੇਰੋ ਵੱਡੋ ਧਨੀ ਅਗਮਾ ਉਸਤਤ ਕੌਣ ਕਰੀ ਜੈ ਕਰਤੇ ਕਰਨ ਕਰਾਵਨ ਸਗਲ ਵਿਧ ਸੋ ਸਤਿਗੁਰੂ ਹਮਾਰਾ ਉਸਤਤ ਕੌਣ ਕਰੀ ਜੈ ਕਰਤੇ ਵੇਖ ਰਹੇ ਬਿਸਮਾ ਸੁਖੀਆਂ ਮੈਂ ਸੁਖੀਆ ਤੂੰ ਕਹੀਐ ਦਾਤਨ ਸਿਰ ਦਾਤਾ ਹੁਣ ਇਹ ਸਾਰੀਆਂ ਚੀਜ਼ਾਂ ਗੁਰੂ ਵਿੱਚ ਦੇਖਣੀਆਂ ਨੇ ਜਿਸ ਦਮ ਜਾਮੇ ਦਾ ਅਸੀਂ ਪੁਰਬ ਮਨਾ ਰਹੇ ਹਾਂ ਅਸੀਂ ਉਸ ਵਿੱਚੋਂ ਵੀ ਇਹ ਸਾਰੀਆਂ ਚੀਜ਼ਾਂ ਦੇਖ ਸਕਦੇ ਕਿਉਂਕਿ ਵਿਧੀ ਤਾਂ ਸਾਰੀ ਗੁਰੂ ਕੋਲ ਹੈ ਕਹਿੰਦੇ ਨੇ ਜੇ ਦਾਤਾਂ ਵੱਲ ਵੇਖਾਂ ਤਾਂ ਉਹ ਦਾਤਾਂ ਜਿਹੜੀਆਂ ਸੰਸਾਰ ਦਾ ਮਨੁੱਖ ਨਹੀਂ ਦੇ ਸਕਦਾ ਉਹ ਗੁਰੂ ਦੇ ਰਿਹਾ ਅੰਮ੍ਰਿਤ ਦਾਤਾ ਹੈ ਅੰਮ੍ਰਿਤ ਦਾਤਾ ਹੈ ਸੰਸਾਰ ਦਾ ਮਨੁੱਖ ਨਹੀਂ ਦੇ ਸਕਿਆ ਔਰ ਗੁਰੂ ਨੇ ਬਾਣੀ ਵਿੱਚ ਵੀ ਫੈਸਲਾ ਦੇ ਦਿੱਤਾ ਕਹਿਣ ਲੱਗੇ ਕਿਸੇ ਹੋਰ ਕੋਲੋਂ ਆਸ ਵੀ ਨਾ ਰੱਖੀ ਥਾਂ ਥਾਂ ਤੋਂ ਅੱਜ ਤਾਂ ਝਗੜਾ ਹੀ ਸਾਡੇ ਸਾਹਮਣੇ ਹੈ ਕਿ ਤੂੰ ਅੰਮ੍ਰਿਤ ਕਿੱਥੋਂ ਛਕਿਆ ਅੱਜ ਤੁਸੀਂ ਕਹੋ ਮੈਂ ਅੰਮ੍ਰਿਤ ਧਾਰੀ ਹਾਂ ਅਤੇ ਪਹਿਲਾ ਸਵਾਲ ਕਰਦਾ ਕਹਿੰਦਾ ਕਿੱਥੋਂ ਛਕਿਆ ਅਤੇ ਹਾਲਾਂਕਿ ਗੁਰੂ ਜਵਾਬ ਦੇ ਰਿਹਾ ਕਹਿੰਦਾ ਸੁਰ ਨਰ ਮੁਣ ਜਨ ਅੰਮ੍ਰਿਤ ਖੋਜ ਦੇ ਸੋ ਅੰਮ੍ਰਿਤ
ਸੋ ਅੰਮ੍ਰਿਤ ਗੁਰ ਤੇ ਪਾਇਆ, ਪਾਇਆ ਅੰਮ੍ਰਿਤ ਗੁਰ ਕਿਰਪਾ ਕੀ, ਪਾਇਆ ਅੰਮ੍ਰਿਤ ਗੁਰ ਕਿਰਪਾ ਕੀ, ਬਾਪ ਦਿਲਾਸਾ ਮੇਰੋ ਕੀਨਾ, ਸੇਜ ਸੁਖਾਲੀ ਸੇਜ ਸੁਖਾਲੀ, ਮੁਖ ਅੰਮ੍ਰਿਤ ਦੀਨਾ, ਅੰਮ੍ਰਿਤ ਦਾਤਾ ਹੈ। ਅਜੀਬ ਗੱਲ ਇਹ ਹੈ ਕਿ ਕਈ ਵਾਰ ਅਸੀਂ ਫਿਜ਼ੀਕਲੀ ਸਾਰੀ ਚੀਜ਼ ਉਹ ਜਿਹੜੀ ਸਾਨੂੰ ਦਿਸਦੀ ਹੈ ਉਸੇ 'ਤੇ ਸਾਰਾ ਗੁਰੂ ਦਾ ਇਤਿਹਾਸ ਵੀ ਨਿਰਭਰ ਕਰ ਦਿੰਦੇ ਹਾਂ। ਗੁਰੂ ਨੇ ਸੀਸ ਮੰਗਿਆ, ਗੁਰੂ ਅੰਮ੍ਰਿਤ ਦਿੰਦਾ ਹੈ। ਸੰਸਾਰਿਕ ਕੋਈ ਚੀਜ਼ ਨਹੀਂ ਮੰਗ, ਨਾ ਉਹ ਅੰਮ੍ਰਿਤ ਸੰਸਾਰਿਕ ਦਿੰਦਾ ਹੈ। ਕਈ ਗੱਲਾਂ ਜਿਹੜੀਆਂ ਅਸੀਂ ਸਦੀਆਂ ਤੋਂ ਸੁਣਦੇ ਲਗਾਤਾਰ ਸੁਣਦੇ ਆਉਣ ਕਰਕੇ ਉਹ ਚੀਜ਼ਾਂ ਸਾਡੇ ਹਿਰਦੇ ਵਿੱਚ ਵੱਸ ਚੁੱਕੀਆਂ ਨੇ। ਜਦੋਂ ਅੱਜ ਉਹਨਾਂ ਦੀ ਵਿਚਾਰ ਹੁੰਦੀ ਹੈ ਤਾਂ ਕਈ ਵਾਰ ਔਕੜ ਆਉਂਦੀ। ਗੁਰੂ ਨੇ ਬਾਣੀ ਅੰਦਰ ਇੱਕ ਗੱਲ ਆਖ ਦਿੱਤੀ, ਸਾਡੇ ਸਾਹਮਣੇ ਸਵਾਲ ਖੜੇ ਕਰ ਦਿੱਤੇ ਕਿ ਆਖਿਆ ਕਿ ਨਾਨਕ ਅੰਮ੍ਰਿਤ ਏਕ ਹੈ, ਇਹ ਵੀ ਵਿਧੀ ਹੈ। ਗੁਰੂ ਆਖ ਰਿਹਾ ਅੰਮ੍ਰਿਤ ਇੱਕੋ ਹੈ, ਵੱਖ ਵੱਖ ਅੰਮ੍ਰਿਤ ਨਹੀਂ। ਪਰ ਕਿਹੜੀ ਅਜੀਬ ਗੱਲ ਹੈ, ਗੁਰਬਾਣੀ ਵਿੱਚ ਸ਼ਬਦ ਨੂੰ ਵੀ ਅੰਮ੍ਰਿਤ ਆਖਿਆ, ਬਾਣੀ ਨੂੰ ਵੀ ਅੰਮ੍ਰਿਤ ਆਖਿਆ, ਕੀਰਤਨ ਨੂੰ ਵੀ ਅੰਮ੍ਰਿਤ ਆਖਿਆ। ਹੁਣੇ ਤੋਂ ਕਾਈ ਸੀ ਅੰਮ੍ਰਿਤ ਰਸ ਹਰ ਕੀਰਤਨੋਂ ਕੋ ਵਿਰਲਾ ਪੀਵਾਏ, ਬਲਕਿ ਦ੍ਰਿਸ਼ਟ ਨੂੰ ਵੀ ਅੰਮ੍ਰਿਤ ਆਖਿਆ, ਅਮਿਓ ਦ੍ਰਿਸ਼ਟ ਸ਼ੁਭ ਕਰੇ ਹਰੇ ਅਗ ਪਾਪ ਸਕਲ ਮਨ, ਦ੍ਰਿਸ਼ਟ ਨੂੰ ਵੀ ਅੰਮ੍ਰਿਤ ਰੱਖਿਆ। ਜੇ ਇੰਨੇ ਅੰਮ੍ਰਿਤ ਬਾਣੀ ਵਿੱਚ ਰੱਖ ਦਿੱਤੇ ਤੇ ਫਿਰ ਬਾਣੀ ਵਿੱਚ ਇਹ ਗੱਲ ਕਹਿ ਦਿੱਤੀ ਉਹ ਸੀ ਨਾਨਕ ਅੰਮ੍ਰਿਤ ਏਕ ਹੈ, ਦੂਜਾ ਅੰਮ੍ਰਿਤ ਨਾਹੀ, ਹੋਰ ਕੋਈ ਅੰਮ੍ਰਿਤ ਨਹੀਂ। ਇਹਦਾ ਮਤਲਬ ਸਾਨੂੰ ਸਮਝਣਾ ਪਏਗਾ ਕਿ ਜਿਹੜੀ ਚੀਜ਼ ਹਰ ਇੱਕ ਵਿੱਚੋਂ ਮਿਲਦੀ ਹੈ ਅਸਲ ਵਿੱਚ ਅੰਮ੍ਰਿਤ ਉਹ ਹੈ, ਦ੍ਰਿਸ਼ਟੀ ਵਿੱਚੋਂ ਵੀ ਮਿਲਦੀ ਹੋਵੇ ਤੇ ਜਿਹੜੀਆਂ ਚੀਜ਼ਾਂ ਵਸਤੂਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਵੇਲੀ ਵਿੱਚ ਬੈਠ ਕੇ ਸਜਾਈਆਂ ਜਾਂਦੀਆਂ ਨੇ ਉਹਨਾਂ ਵਿੱਚੋਂ ਵੀ ਮਿਲਦੀ ਹੋਵੇ। ਪਿਛਲੇ ਦਿਨ 'ਚ ਮੈਂ ਅਰਜ਼ ਕੀਤੀ ਸੀ ਕਿ ਪੰਜ ਚੀਜ਼ਾਂ ਨੇ ਨਾ, ਅਸੀਂ ਜਿਹੜੀਆਂ ਚੀਜ਼ਾਂ ਸਭ ਸੰਸਾਰਿਕ ਤੌਰ 'ਤੇ ਵੇਖਦੇ ਹਾਂ ਉਹ ਆਖਦੇ ਹਾਂ ਪਾਣੀ, ਪਤਾਸੇ, ਬਾਟਾ, ਬਾਣੀ, ਆਖਰੇ ਇਹੋ ਪੰਜ ਚੀਜ਼ਾਂ ਗਿਣਦੇ ਹਾਂ, ਖੰਡਾ। ਪਰ ਜੇ ਅਸੀਂ ਖੰਡਾ ਵੇਖੀਏ, ਖੰਡਾ ਵੇਖੀਏ ਤਾਂ ਫਿਰ ਤਾਂ ਉਹਦਾ ਲੁਹਾਰ ਨੇ ਬਣਾਇਆ, ਬਾਟਾ ਵੀ ਲੋਹਾਰ ਨੇ ਬਣਾਇਆ। ਜੇ ਅਸੀਂ ਪਤਾਸੇ ਵੇਖੀਏ ਤੇ ਉਹ ਵੀ ਕਿਸੇ ਮਠਿਆਈ ਬਣਾਉਣ ਵਾਲੇ ਨੇ ਬਣਾਏ ਨੇ, ਹਲਵਾਈ ਨੇ ਬਣਾਏ ਨੇ। ਪਾਣੀ ਵੀ ਅਸੀਂ ਅੱਜ ਤਾਂ ਸਾਡੇ ਝਗੜੇ ਇੱਥੋਂ ਤੱਕ ਨੇ ਕਿ ਅਸੀਂ ਕਿਸੇ ਨਲਕੇ ਦਾ ਪਾਣੀ ਨਹੀਂ ਵਰਤਣਾ, ਖੂਹ ਦਾ ਪਾਣੀ ਹੋਣਾ ਚਾਹੀਦਾ। ਕਿਉਂ? ਕਿਉਂਕਿ ਨਲਕੇ ਦੇ ਵਿੱਚ ਬੋਕੀ ਜਿਹੜੀ ਹੈ ਉਹ ਚਮੜੇ ਦੀ ਹੁੰਦੀ, ਹੁਣ ਤਾਂ ਉਹ ਵੀ ਨਹੀਂ। ਤਾਂ ਮੇਰੇ ਕਹਿਣ ਦਾ ਮਤਲਬ, ਅਸੀਂ ਜਦੋਂ ਫਿਜ਼ੀਕਲੀ ਚੀਜ਼ਾਂ ਨੂੰ ਵਰਤਾਂਗੇ ਅਤੇ ਦੇਖਾਂਗੇ ਫਿਰ ਸਾਡੇ ਸਾਹਮਣੇ ਝਗੜੇ ਪੈਦਾ ਹੋਣਗੇ। ਅਤੇ ਮੈਂ ਕੀਤੀ ਸੀ ਕਦੀ ਇਹਦੇ ਵਿੱਚੋਂ ਇੱਕ ਗੱਲ ਸਮਝ ਲਿਓ, ਗੁਰੂ ਬਾਣੀ ਵਿੱਚ ਫੈਸਲਾ ਦਿੰਦੇ ਨੇ, ਕਹਿੰਦੇ ਨੇ
ਵਿਣ ਗੁਣ ਕੀਤੇ ਸਭ ਗੁਣ ਤੇ ਮੈਂ ਨਾਹੀ ਕੋਇ ਵਿਣ ਗੁਣ ਕੀਤੇ ਭਗਤ ਨਾ ਹੋਏ ਗੁਣਾਂ ਦੀ ਇਕੱਤਰਤਾ ਤਾਂ ਭਗਤੀ ਹੈ ਤੇ ਜੇ ਗੁਣ ਹੀ ਸਭ ਕੁਝ ਨੇ ਚੰਗਿਆਈਆਂ ਬੁਰਿਆਈਆਂ ਹੀ ਸਭ ਕੁਝ ਦੇਖਣ ਚੰਗ ਇਹਦੇ ਵਿੱਚੋਂ ਚੰਗਿਆਈਆਂ ਹੀ ਤਾਂ ਮਨੁੱਖ ਜੀਵਨ ਵਿੱਚ ਗੁਣ ਕਹਿੰਦੇ ਨੇ ਸਤਿਗੁਰ ਬਾਣੀ ਵਿੱਚ ਕਿਉਂ ਆਖਿਆ ਜੇ ਗੁਣ ਹੋਵਣ ਸਾਜਨਾ ਮਿਲ ਸਾਂਝ ਕਰੀ ਜਾ ਸਾਂਝ ਕਰੀ ਜਾ ਗੁਣਾਂ ਘੇਰੀ ਅਸੀਂ ਤਾਂ ਹਰ ਇੱਕ ਚੀਜ਼ ਵਿੱਚੋਂ ਗੁਣ ਢੂੰਡਣੇ ਨੇ ਅਤੇ ਗੁਰੂ ਕੋਲੋਂ ਮਿਲਣੇ ਕੀ ਨੇ ਗੁਣ ਹਵ ਗੁਣ ਤੈਂਡੇ ਨਾਨਕ ਜੀ ਮੈਂ ਕੁਥੀਏ ਮੈਂ ਨਿਰਗੁਣ ਤੇ ਕਿਹਾ ਹੋਵੇ ਗੱਲ ਤਾਂ ਗੁਣਾਂ ਦੀ ਹੈ ਜੇ ਆਪਾਂ ਮੂਲ ਮੰਤਰ ਵੀ ਪੜ੍ਹਨੇ ਹਾਂ ਤੇ ਰੱਬ ਦੇ ਜਿੰਨੇ ਗੁਣ ਨੇ ਉਹ ਸਾਰਿਆਂ ਦੀ ਗਿਣਤੀ ਕਰਕੇ ਫਿਰ ਕਹਿੰਦੇ ਨੇ ਗੁਰਪ੍ਰਸਾਦ ਮੂਲ ਮੰਤਰ ਕੀ ਹੈ ਇੱਕ ਓਂਕਾਰ ਤੋਂ ਸ਼ੁਰੂ ਹੁੰਦਾ ਹੈ ਗੁਰਪ੍ਰਸਾਦ ਤੇ ਸਮਾਪਤ ਹੁੰਦਾ ਹੈ ਮੂਲ ਮੰਤਰ ਦਾ ਸਾਰਾ ਹਿੱਸਾ ਜਿਹੜਾ ਪਹਿਲਾ ਉਹ ਸਾਰੇ ਗੁਣ ਨੇ ਇੱਕ ਓਂਕਾਰ ਸਤਨਾਮ ਗੁਣ ਹੈ ਕਰਤਾ ਪੁਰਖ ਗੁਣ ਹੈ ਨਿਰਭਉ ਗੁਣ ਹੈ ਨਿਰਵੈਰ ਗੁਣ ਹੈ ਅਕਾਲ ਮੂਰਤ ਗੁਣ ਹੈ ਉਹਦਾ ਅਜੂਨੀ ਉਹਦਾ ਗੁਣ ਹੈ ਸਵੈਭੰਗ ਆਪਣੇ ਆਪ ਤੋਂ ਪ੍ਰਕਾਸ਼ ਹੁੰਦਾ ਗੁਣ ਹੈ ਅਤੇ ਜੀ ਇਹ ਸਾਰੇ ਗੁਣ ਮਿਲਦੇ ਕਿੱਥੋਂ ਨੇ ਗੁਰਪ੍ਰਸਾਦ ਉਹੋ ਹੀ ਗੁਣ ਜਦੋਂ ਗੁਰੂ ਦੇ ਰਾਹੀਂ ਸਾਡੇ ਕੋਲ ਪਹੁੰਚਦੇ ਨੇ ਬਦਲ ਜਾਂਦੇ ਨੇ ਉਹਦੇ ਦੇਣ ਦਾ ਹੋ ਤਰੀਕਾ ਹੋਰ ਹੈ ਮੈਂ ਬਲਕਿ ਅੱਜ ਮੇਰੇ ਸਾਹਮਣੇ ਗੁਰਬਾਣੀ ਦੀ ਇੱਕ ਤੁੱਕ ਆਈ ਮੈਂ ਹੈਰਾਨ ਹੋਇਆ ਗੁਰੂ ਨੇ ਐਗਜ਼ਾਮਪਲ ਬੜੀ ਖੂਬਸੂਰਤ ਦਿੱਤੀ ਕਹਿੰਦੇ ਨੇ ਹਰ ਸਿਮਰਤ ਗੁਰਬਾਣੀ ਦੀ ਲਾਈਨ ਨੂੰ ਸਮਝਣਾ ਹਰ ਸਿਮਰਤ ਸਦਾ ਹੋਏ ਆਨੰਦ ਸੁੱਖ ਪ੍ਰਭੂ ਦੇ ਸਿਮਰਨ ਨਾਲ ਸਦਾ ਆਨੰਦ ਸੁੱਖ ਹੁੰਦਾ ਹੈ ਅੰਤਰ ਸ਼ਾਂਤ ਸੀਤਲ ਮਨ ਆਪਣਾ ਅੰਦਰ ਸ਼ਾਂਤੀ ਆਉਂਦੀ ਹੈ ਅਤੇ ਮਨ ਸੀਤਲ ਠੰਡਾ ਹੋ ਜਾਂਦਾ ਹੈ ਸੁਖੀ ਹੋ ਜਾਂਦਾ ਹੈ ਪਹਿਲੀ ਲਾਈਨ ਹਰ ਸਿਮਰਤ ਸਦਾ ਹੋਏ ਆਨੰਦ ਸੁਖ ਅੰਤਰ ਸ਼ਾਂਤ ਸੀਤਲ ਮਨ ਆਪਣਾ ਜੀ ਇਹ ਕਿਵੇਂ ਹੋਵੇ ਇਹ ਤਾਂ ਬੜੀ ਮੁਸ਼ਕਲ ਹੈ ਅੱਜ ਤਾਂ ਹਰ ਪਾਸੇ ਸ਼ਾਂਤ ਸੀਤਲ ਹੈ ਹੀ ਨਹੀਂ ਸਤਿਗੁਰੂ ਬਾਣੀ ਵਿੱਚ ਕਹਿੰਦੇ ਮੈਂ ਦੇਖਦਾ ਕੀ ਹਾਂ ਆਪਾਂ ਪਿਛਲੇ ਦਿਨ ਸ਼ਬਦ ਸਾਹਮਣੇ ਆਇਆ ਸੀ ਮੈਂ ਜਾਣਿਆ ਦੁੱਖ ਮੁੱਝ ਕੋ ਦੁੱਖ ਸਮਾਇਆ ਜੱਗ ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਅੱਗ ਹਰ ਪਾਸੇ ਤਾਂ ਅੱਗ ਹੈ ਆਤਿਸ਼ ਦੁਨੀਆ ਬਣ ਚੁੱਕੀ ਹੈ ਕਹਿਣ ਲੱਗੇ ਇਹੋ ਜਿਹੇ ਸੰਸਾਰ ਵਿੱਚ ਜਿਹੜਾ ਆਤਿਸ਼ ਦਾ ਰੂਪ ਬਣ ਚੁੱਕਾ ਹੈ ਜਿੱਥੇ ਘਰ ਘਰ ਅੱਗ ਸੇਕ ਹੀ ਸੇਕ ਹੈ ਇਹੋ ਜਿਹੇ ਸੰਸਾਰ ਵਿੱਚ ਆਹ ਗੱਲ ਕਿਵੇਂ ਪ੍ਰਾਪਤ ਹੋਵੇ ਹਰ ਸਿਮਰਤ ਸਦਾ ਹੋਏ ਆਨੰਦ ਸੁੱਖ ਅੰਤਰ ਸ਼ਾਂਤ ਸੀਤਲ ਮਨ ਆਪਣਾ ਇਹ ਕਿਵੇਂ ਹੋਵੇ ਲਓ ਅਗਲੀ ਲਾਈਨ ਅੰਦਰ ਇੱਕ ਸਾਇੰਟਿਫਿਕ ਸਾਇੰਸ ਦੀ ਇੱਕ ਗੱਲ ਦਾ ਐਗਜ਼ਾਮਪਲ ਦੇ ਕੇ ਗੁਰੂ ਨੇ ਸਮਝਾਇਆ ਕਹਿਣ ਲੱਗੇ ਸੂਰਜ ਜਿਹੜਾ ਹੈ ਇੱਕ ਐਗਜ਼ਾਮਪਲ ਦਿੰਦੇ ਨੇ ਕਹਿੰਦੇ ਨੇ ਸੂਰਜ ਜਿਹੜਾ ਹੈ ਉਹ ਰੌਸ਼ਨੀ ਦਿੰਦਾ ਉਹਦੇ ਵਿੱਚ ਅੱਗ ਹੈ ਉਹਦੀ ਰੌਸ਼ਨੀ ਵਿੱਚ ਅੱਗ ਹੈ ਰੌਸ਼ਨੀ ਵੀ ਹੈ ਪਰ ਅੱਗ ਵੀ ਹੈ ਸੂਰਜ ਦੇ ਨੇੜੇ ਕੋਈ ਨਹੀਂ ਜਾ ਸਕਦਾ ਮੈਂ ਇੱਕ ਵਾਰ ਅਰਜ਼ ਕੀਤੀ ਸੀ ਵੀ ਭਲਾ ਸੋਚਿਓ ਚੰਦਰਮਾ ਦੇ ਧਰਤੀ 'ਤੇ ਲੋਕ ਜਾਣ ਲਈ ਤਿਆਰ ਨੇ ਆਪਣੇ ਘਰ ਬਣਾਉਣ ਅਤੇ ਆਪਣੇ ਸ਼ਹਿਰ ਵਸਾਉਣ ਲਈ ਤਿਆਰ ਨੇ ਸੂਰਜ ਵੱਲ ਕੋਈ ਮੂੰਹ ਨਹੀਂ ਕਰਦਾ ਵੀ ਉੱਥੇ ਵੀ ਜਾਈਏ ਹੈ ਕਿਉਂ ਕਿਉਂਕਿ ਉੱਥੇ ਅੱਗ ਹੈ ਸੂਰਜ ਤਾਂ ਜ਼ਰਾ ਨੇੜੇ ਆ ਜਾਏ ਜਿਨ੍ਹਾਂ ਦਿਨਾਂ ਅੰਦਰ ਉਹਨਾਂ ਦਿਨਾਂ ਅੰਦਰ ਗਰਮੀਆਂ ਆ ਜਾਂਦੀਆਂ ਨੇ ਧਰਤੀ ਤਪ ਜਾਂਦੀ
सूरज आ गए, हर पासे जलनी ही जलना है जिथे सूरज आवे। पर केडी अजीब गुरु ने एग्जाम्पल केडी खूबसूरत दिती है, और साइंस मन दे इस एग्जाम्पल नो। कहन लगे चंद्रमा जेड़ा है उन्दे विच सूरज दी रोशनी, रोशनी तो सूरज कोल है, चंद्रमा कोल है नहीं, चंद्रमा विच अपने विच कोई रोशनी नहीं। पर उन्दे विच एक महान वडियाई है कि वह सूरज की रोशनी नू अपने विच थां दे दित्ती, उन्हें घर बन गया है सूरज की रोशनी का, अपने अंदर टिका लिया है। गुरु ने बाणी विच आख्या, चंद सूरज दोए दीपक राखे, गुरबाणी दी तुक है। कहन लगे चंद सूरज दोए दीपक राखे, अगले पासे कहिंदे ने किवें सस घर सूर समावै, गुरबाणी दी तुक है। सस कहिंदे ने चंद्रमा नूं, सूर दा मतलब सूरज, सूरज जेड़ा है उन्नू सस ने अपनी थां दित्ती है, अपने घर विच थां दित्ती है। नतीजा है सूरज जेड़ा है वह सस दे घर विच, चंद्रमा दे घर विच वस गया है। चंद सूरज दो दीपक राखे, सस घर सूर समावे। ते केडी अजीब घटना, कहन लगे इहो कुछ मैं की देखदा। उस हुण उस तुक नूं पहली नूं पढ़ो जिहड़े अर्ज कर रहे सां कि हर सिमरत सदा होए आनंद सुख। अगले पासे लिखी अंतर शांत शीतल मन अपना। हुण सवाल है जी, ये किवें होवे? कहन लगे मैं एग्जाम्पल दे के समझाना। अगली लाइन है, कहन लगे सूर जलै बहुता जलै, जिहड़ा सूरज है वह सदा हमेशा बहुत तपता रहिंदा है, कदे सूरज ठंडा नहीं होया, भी कदे उहदी अग भी बुझ जाए, उहदा गुण है रोशनी ते सूरज अग, दो चीज़ां दोनों गुण ने सूरज विच। गुरु ने बाणी विच आख्या, कह लगे सूर सदा बहुता जलै, बहुत जलदा है। पर अगले पासे कहिंदे ने गुर सस, गुरु जिहड़ा है वह सस है, चंद्रमा है, उहने सूरज दे सारे गुण अपने अंदर टिका ले। जिवें सस सूरज की रोशनी चंद्रमा विच आ गई है, उन्हें अपने घर टिका लिया। हुण तो कही सी कि चंद सूरज दो दीपक राखे, सस घर सूर समावै, इत्थे भी लफज होई ने। जदों सस दे घर विच सूरज टिका टिक जांदा है, तां इहदा मतलब सस सस चंद्रमा जिहड़ा है वह अपने अंदर थां दिंदा है सूरज नूं। कहन लगे इसे तरह जिहड़ा गुरु है ना, वह रब दे सारे गुणां नूं अपने अंदर टिकाई बैठा है। किसी ने रब वाले गुण वेखने होण तां गुरु कोल वेख लवे, और वेखण फिर अंतर की है, सीधा सूरज कोल जाना औखा है, उत्थे कोई घर नहीं बना सकदा, सूरज कोल कोई जा नहीं सकदा। पर चंद्रमा जिहड़ा है वह सारे गुण वह भलिया लई बैठा, तू गुरु कोल चला जा। केड़ी खूबसूरत एग्जाम्पल दित्ती ने। कहन लगे जेड़ा सूरज है ना, सूर सदा बहुत जलता। फिर अगे कहिंदे ने गुर सस, गुरु जेड़ा है वह चंद्रमा है, ते चंद्रमा भी कहो जिहा है जेड़ा उसे ही रोशनी नूं ठंडा करके लोगों तक पहुँचाता है। हुण लोग जिहड़े सूरज की गर्मी तो डरते ने, वो चंद्रमा की शीतलता ले लेंदे ने। सारे गुण रब वाले जिहड़े ने
ਉਹ ਮਾਨੋ ਜਿਵੇਂ ਸੂਰਜ ਵਾਲੇ ਗੁਣ ਚੰਦਰਮਾ ਵਿੱਚ ਆ ਗਏ ਨੇ, ਉਹਨੇ ਆਪਣੇ ਅੰਦਰ ਥਾਂ ਦਿੱਤੀ ਹੈ। ਇਲ ਤੇ ਲੋਕ ਚੰਦਰਮਾ ਤੱਕ ਪਹੁੰਚ ਬਣਾ ਸਕਦੇ ਨੇ, ਉੱਥੇ ਘਰ ਵੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਉੱਥੇ ਆਪਣੇ ਟਿਕਾਣੇ ਵੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਸੇ ਤਰ੍ਹਾਂ ਉਹ ਭਰਿਆ, ਜੇ ਰੱਬ ਤੱਕ ਪਹੁੰਚਣਾ ਤੇਰੇ ਲਈ ਮੁਸ਼ਕਿਲ ਹੈ, ਸਿੱਧਾ ਗੁਰੂ ਕੋਲ ਚਲਾ ਜਾ। ਕਿਹੜਾ ਖੂਬਸੂਰਤ ਐਗਜ਼ਾਮਪਲ, ਉਦਾਹਰਨ ਹੈ। ਸਿੱਧਾ ਗੁਰੂ ਕੋਲ ਚਲਾ ਜਾ, ਅਤੇ ਰੱਬ ਵਾਲੇ ਸਾਰੇ ਗੁਣ ਗੁਰੂ ਕੋਲ ਨੇ। ਜੇ ਉਹ ਨਿਰਭਉ ਹੈ, ਗੁਰੂ ਵੀ ਨਿਰਭਉ ਹੈ। ਜੇ ਉਹ ਨਿਰਵੈਰ ਹੈ, ਗੁਰੂ ਵੀ ਨਿਰਵੈਰ ਹੈ। ਜੇ ਉਹ ਦਾਤਾ ਹੈ ਤਾਂ ਗੁਰੂ ਵੀ ਦਾਤਾ, ਸਤਿਗੁਰ ਦਾਤਾ ਆਖੀਏ ਆਪਣੀ ਦੱਸਣ ਤੋਂ ਕਹਿੰਦੇ। ਜੇ ਉਹ ਅਕਾਲ ਪੁਰਖ ਨਿਰਵੈਰ ਹੈ, ਦਾਤਾ ਹੈ। ਜੇ ਉਹ ਅਕਾਲ ਪੁਰਖ ਬਖਸ਼ਿਸ਼ ਦਾ ਖਜ਼ਾਨਾ ਹੈ ਤਾਂ ਗੁਰੂ ਵੀ ਬਖਸ਼ਿਸ਼ ਦਾ ਖਜ਼ਾਨਾ ਹੈ। ਇਹ ਬੇਦਾਵੀਆਂ ਨੂੰ ਫਿਰ ਸੀਰੇ ਨਾਲ ਲੈਂਦਾ ਹੈ। ਇਸ ਲਈ ਜੇ ਰੱਬ ਵਾਲੇ ਗੁਣ ਸਿੱਧੇ ਸੂਰਜ ਕੋਲ ਨਾ ਪਹੁੰਚ ਸਕੇ ਤਾਂ ਗੁਰੂ ਕੋਲ ਆ ਜਾ ਅਤੇ ਆਖ ਜੀ ਬਸ ਮੈਨੂੰ ਹੁਣ ਤੇਰਾ ਹੀ ਸਹਾਰਾ। ਇਹੋ ਹੀ ਗੱਲ ਸਤਿਗੁਰੂ ਨੇ ਇਸ ਸ਼ਬਦ ਵਿੱਚ ਆਖੀ ਅਤੇ ਕਹਿਣ ਲੱਗੇ, ਮੈਂ ਤੇਰੇ ਕੋਲ ਸਾਰੇ ਉਹ ਕਰਨ, ਮੈਂ ਸੁਣਿਆ ਸੀ ਕਿ ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਹੀਂ ਕੋਈ, ਉਹ ਕਰਨ ਕਾਰਨ ਹੈ। ਪਰ ਹੇ ਗੁਰੂ, ਜਦੋਂ ਮੈਂ ਤੇਰੇ ਜੀਵਨ ਵੱਲ, ਤੇਰੀ ਤਸਵੀਰ ਵੱਲ ਵੇਖਣਾ ਤਾਂ ਮੈਨੂੰ ਰੱਬ ਵਾਲੇ ਸਾਰੇ ਗੁਣ ਇੱਥੇ ਦੱਸ ਪੈਂਦੇ ਨੇ। ਇਸ ਲਈ ਮੈਂ ਆਖਣਾ, ਨਾਨਕ ਸੋਧੇ ਸਿਮਰਤ ਬੇਦ, ਪਾਰ ਬ੍ਰਹਮ ਗੁਰ ਨਾਹੀਂ ਭੇਦ। ਕੋਈ ਫਰਕ ਨਹੀਂ, ਉਹ ਸਾਰੇ ਗੁਣ ਗੁਰੂ ਕੋਲ ਨੇ ਅਤੇ ਅੱਜ ਮੈਨੂੰ ਗੁਰੂ ਦੇ ਮਿਲਾਪ ਦੀ ਖੁਸ਼ੀ ਦਾ ਦਿਹਾੜਾ ਹੈ। ਤੇ ਗੁਰੂ ਨੇ ਇਹੋ ਗੱਲ ਬਾਣੀ ਵਿੱਚ ਆਖੀ, ਕਹਿਣ ਲੱਗੇ, ਕਰਨ ਕਰਾਵਨ ਸਗਲ ਬਿਦ, ਕਰਨ ਕਰਾਵਨ ਸਗਲ ਬਿਦ, ਸੋ ਸਤਿਗੁਰੂ ਮੇਰੇ ਮਾਲਕ ਦੀ ਇੱਕ ਵਿਧੀ ਸੀ, ਬਣਤ ਸੀ। ਉਹਨੇ ਸੰਸਾਰ ਦੇ ਉਧਾਰ ਲਈ, ਸੰਸਾਰ ਦੀ ਪਹੁੰਚ ਵਿੱਚ ਰੱਖਣ ਲਈ ਗੁਰੂ ਦੀ ਸਾਜਨਾ ਕੀਤੀ। ਆਪ ਉਹਦੇ ਵਿੱਚ ਬੈਠ ਗਿਆ ਗੁਣ ਰੂਪ ਹੋ ਕੇ, ਜਿਵੇਂ ਸੂਰਜ ਬੈਠ ਜਾਂਦਾ ਸੱਸ ਵਿੱਚ, ਚੰਦਰਮਾ ਵਿੱਚ ਰੋਸ਼ਨੀ ਬਣ ਕੇ। ਉਹਦੇ ਨੇੜੇ ਕੋਈ ਨਾ ਪਹੁੰਚ ਸਕੇ, ਇੱਥੇ ਪਹੁੰਚ ਜਾਂਦਾ। ਇਸੇ ਤਰ੍ਹਾਂ ਰੱਬ ਤੱਕ ਪਹੁੰਚਣ ਦੀ ਬਜਾਏ ਆ, ਜੇ ਪ੍ਰਭੂ ਦਾ ਰੂਪ ਸਮਝ ਕੇ, ਪਾਰਬ੍ਰਹਮ ਗੁਰਨਾਹੀ ਭੇਦ ਸਮਝ ਕੇ, ਇਸ ਵਿਸ਼ਵਾਸ ਨਾਲ ਗੁਰੂ ਦੀ ਬੁੱਕਲ ਵਿੱਚ, ਗੁਰੂ ਦੇ ਗੋਦੀ ਵਿੱਚ ਬੈਠ ਜਾਏ ਅਤੇ ਸਮਝੀ ਮੈਂ ਰੱਬ ਦੀ ਗੋਦੀ ਵਿੱਚ ਬੈਠ ਗਿਆ। ਬਸ ਇਹ ਯਕੀਨ ਦਵਾਇਆ ਹੈ ਇਹਨਾਂ ਸ਼ਬਦਾਂ ਨਾਲ, ਖਿਮਾ ਦਾ ਜਾ ਚੁੱਕਾ ਹਾਂ ਅਤੇ ਕੋਸ਼ਿਸ਼ ਕਰਾਂਗਾ ਆਪਾਂ ਇਸ ਸਬਜੈਕਟ ਨੂੰ ਅੱਗੇ ਜਾ ਕੇ ਥੋੜ੍ਹਾ ਜਿਹਾ ਹੋਰ ਮੈਂ ਦੂਜਾ ਪੱਖ ਵੀ ਅੰਦਰ ਦੇਖਣਾ ਚਾਹੁੰਦਾ।
ਕਿਉਂਕਿ ਵਿਧੀ ਲਫਜ਼ ਆ ਗਿਆ ਤੇ ਉਹ ਆਪਾਂ ਅਗਲੇ ਜਿਹੜਾ ਸ਼ਨੀਚਰਵਾਰ ਹੁਣ ਨਾਲ ਹੀ ਆ ਜਾਣਾ ਦੋ ਦਿਨ ਬਾਅਦ ਉਸ ਦਿਨ ਉਹ ਵਿਚਾਰਾਂਗੇ ਇਹਨਾਂ ਸ਼ਬਦਾਂ ਨਾਲ ਖਿਮਾ ਦਿਆ ਜਾ ਚੁੱਕਾ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।